हर कस्टमर दे लई साडे कोल इक गिफ्ट वाउचर हुंदा है कि असी जिहड़ा भी कोई बर्थडे वाले दिन साडे कोल आंदा है असी उहनूं गिफ्ट वाउचर दिंदे आ। फ्री सर्विस हुंदी है। फगवाड़ा दे विच कोई भी सैलोन ब्रांड दा नहीं है बिकॉज VLCC बहुत बड़ा वर्ल्ड रेनाउंड MNC ब्रांड है। नाउ ऑल ब्राइडल पैकेजेस आर ऑन 50% डिस्काउंट। बिजनेस की गल करिए बहुत सारी चीज़ा ऐसा जड़ियाँ कस्टमर नू और क्लाइंट नू थोड़े नाल जोड़ दिया या। ए सारिया चीज़ा VLCC अपनी ट्रेनिंग दे विच साडे स्टाफ नू लर्न करांदा। सारे ही ब्रांड हैगे क्रैलोन दे, मेकअप स्टूडियो दे, मैक दे, और जो जो क्लाइंट की डिज़ायर है कलर सेंस दे है। लोकल ब्रांड असी बिल्कुल भी यूज नहीं करते। ट्रीटमेंट आप कैरा ट्रीटमेंट दे रहे हैं जिदे नाल इन्हां दे बालों की ब्रेकेज रुक जूगी, ठीक है, शाइन आऊगी बालों की, थोड़े स्ट्रेट हो जूगी। अद्धे घंटे तो लैके एक घंटे तक असी पार्टी मेकअप कंप्लीट कर लैंदे हां, और ब्राइडल दे मेकअप दे लई सानूं एक घंटा चाहिए। हेयरफॉल की प्रॉब्लम ज़्यादा उदों आती है जब क्रीम रूट्स के उपर लग जाती है, बट अगर कैराटीन नाल करते हैं फिर कोई प्रॉब्लम नहीं आती। उहदे नाल सारा हेयरफॉल रुक जाता है, ब्रेकर रुक जाती है, तुहाडी ग्रोथ तेज हो जाती है, नेचुरल ऑयल आने लग जाता तुहाडे बालों में। मोस्ट ऑफ द क्लाइंट्स ने मोर दैन 150 क्लाइंट्स है जिन्होंने 1 ईयर के क्लाइंट पैकेजिस लिते हुए। मैं पहला कलर करवाए थे, मैं थोड़ा डर सेगा कि शायद जो मैं रिमॉडलिंग करवाऊंगी या स्मूथिंग कराऊंगी मेरे हेयर डैमेज हो जूंगे, पर ये कहते नहीं इदा नहीं होगा। जिस तरह के बजट के विच तुसी चाहते हो कि सर्विसेज थोड़ी क्वालिटी वाइज अच्छी मिलन, वी आर देयर टू हेल्प यू आउट। अपनी चार तरह की स्किन होंगी है, ड्राई स्किन होंगी, ऑयली स्किन होंगी, कॉम्बीनेशन स्किन होंगी, नॉर्मल स्किन होंगी, उस अकॉर्डिंग फेशियल चलते हैं। लोग गूगल तो सर्च करके, फेसबुक तो सर्च करके, इंस्टा तो सर्च करके सानू कॉन्टैक्ट करते हैं। तो कई बार मैम इदा कस्टमर्स रही फेस के अकॉर्डिंग कर दो जो फेस से सूट करता, बाकी तो मैम कस्टमर की पहले चॉइस पूछी थी थोड़ी चॉइस की है, ठीक है, उस तो बाद उन्होंने फेस के अकॉर्डिंग ही हेयरस्टाइल कर दें। हर एक टीचर चाहे वह बहुत बड़े स्कूल का है चाहे वह छोटे स्कूल का है, उन्होंने VLCC का टेस्ट एटलीस्ट एक बारी तो जरूर देखना चाहिए। डे वन तो लेके हूँ तक असी बहुत अच्छा बिजनेस कर रहे हैं। जे मैं बिजनेस की तरह ना देखा, कस्टमर रिलेशन्स का बिजनेस है, कस्टमर से नाल जुड़े रहना ही साड़ा एक अच्छा काम है। हैलो जी सारिया नू, मेरे वालों प्यार भरी सत श्री अकाल जी। तो अज असी हरगोबिंद नगर फगवाड़ा दे VLCC सैलून आए हैं, क्योंकि सबनों पता है कि लेडीज़ खास तौर पर जड़ियाँ है वो ज़्यादा उन्होंने सजन सवरण का चा हों बड़ा, तो वह जो भी कोई फंक्शन हों सब तो पहला यही दिमाग दे विच आंदा है कि हुण असी तैयार होइए तो कितों होइए, कितों सानू वधिया ट्रीटमेंट मिल सकता है। तो नाले नाल ही नाल ये भी आप देखते हैं कि कोई ऑफर भी हुण स्पैशल जे, सो ऑफर दे लई अज असी आए हाँ VLCC सैलून इतने जड़े आ। खास तौर पर जे गल की जाए बर्थडे की, तो बर्थडे जड़े ने जिन्हों का होंगे उन्होंने खास जो इतने ऑफर जोड़े आ लगाए जाते हैं, तो उस तो इलावा होर ऑफरस कि भी असी गलबात करेंगे, क्योंकि VLCC बहुत ही जोड़े स्पैशल ऑफर लैके आया अपने कस्टमरस के लिए, साढ़े दर्शकों के लिए। सो जल्दी जल्दी आप अंदर जाके गलबात करते हैं, तो असं जानते हैं कि इतने की खास है कस्टमरस के लिए, तो नाले कस्टमर जोड़े आ साढ़े दर्शक जोड़े आ फगवाड़ा सारा छड़ के VLCC क्यों आन की खास है इतने, आओ आप जाके अंदर गलबात करते हैं, तो एक बार नज़र मारते हैं पूरे सैलून के उ। हुण असी गल करते हैं इतों के मैनेजर वंदना गोयल जी नाल, उन्होंने गलबात करते पुछते हैं कि आखिर इतने जो ऑफरस आड़े आ कस्टमरस नू किन्ने टाइम तो जो डील कर रहे अपनी सर्विसिज दे रहे। सत श्रीकाल मैम। सत श्रीकाल मैम, मैं पहला तुहानू पुछना चाहती हाँ कि कस्टमर जिहड़े आ तुसीं उन्हां नू कदों तो डील कर रहे हैं, तो कदों तो अपनी सर्विसिज जिहड़ियां आ उन्हां नू प्रोवाइड करवा रहे हैं। असी अपना आउटलेट VLCC सैलोन लास्ट ईयर अगस्त के स्टार्टअप किया, और डे वन तो लेके हूँ तक असी
बहुत अच्छा बिजनेस कर रहे हैं। जे मैं बिजनेस की तरह ना देखा, कस्टमर रिलेशन्स का बिजनेस है, कस्टमर से नाल जुड़े रहना ही साड़ा एक अच्छा काम है और बहुत अच्छा कस्टमर बेस है साडे कोल। कोई कस्टमर इदा भी जो बहुत मतलब फस्ट टाइम तो जुड़े हुए? यस, बहुत सारे, मोर दैन 200 क्लाइंट्स है जो सा डे वन तो ही साढ़े नाल एसोसिएट है, बिकॉज साढ़े पैकेजिज बहुत लिक्रेटिव है, बहुत एक एक साल के वन वन ईयर के पैकेजिज है। मोस्ट ऑफ द क्लाइंट्स ने, मोर दैन 150 क्लाइंट्स है जिन्होंने वन वन ईयर के क्लाइंट पैकेजिज लिते हुए हैं, पर एक साल तो रेगूलर आ रहे हैं और बहुत जनिया के रिन्यूअल होने वाले हैं, उन्होंने रिन्यू करवा ले है, अगले साल फिर साढ़े नाल जुड़ गए हैं, मतलब क्लाइंट बेस तो साढ़े को बहुत अच्छा है। ऑफरस की गल करते हैं क्योंकि ज़्यादातर जो अट्रैक्टिव ऑफरस जो होंगे ना वो अट्रैक्टिव करते हैं कस्टमरस नू, सो ऑफरस बारे थोड़ा दस्यो कि इतने तुम जो कस्टमरस दे रहे हैं। सब तो पहली गल तो रूप फगवाड़ा दे विच कोई भी सैलोन ब्रांड का नहीं है, बिकॉज VLCC बहुत बड़ा वर्ल्ड रेनाउंड MNC ब्रांड है और फगवाड़ा विच ओनली VLCC का ही एक ब्रांड सैलोन है। लोग गूगल तो सर्च करके, फेसबुक तो सर्च करके, इंस्टा तो सर्च करके सानू कॉन्टैक्ट करते हैं। बहुत सारे NRIs है जिहड़े साडे नाल कॉन्टैक्ट करते हैं थ्रू साडे VLCC फगवाड़ा के पेज तो बिकॉज बहुत पुराने हैं असी इत्थे वैसे एसोसीएट करते हैं VLCC नाल, इस करके कस्टमर बेस जड़ा है इस टाइम बहुत डिजिटल है, वो देखता है कि तुसी की प्रोवाइड करते पे हो। पैकेजिज दे हाँ अच्छे पैकेजिज है साडे कोल, पर जड़ा साडा आम क्लाइंट है ना वो पैकेजिज नू नहीं क्वालिटी नू देख के आंदा पिया। हाँ असी पॉकेट फ्रेंडली हैगे हाँ, असी बहुत तरह के साडे कोल क्लाइंट्स हैगे है जिहड़े पॉकेट फ्रेंडली होने करके साडे कोल आंदे आ, बट क्वालिटी दे नाल एक रीजनेबल प्राइस होने दे करके साडे कोल बहुत ज़्यादा अच्छा क्लाइंट बेस है। जी क्वालिटी की गल की, क्वालिटी विच स्टाफ की गल की जाए, स्टाफ जिहड़ा आ क्वालिफाइड होना चाहिए, सो इत्थे जिहड़ा स्टाफ आ क्वालिफाइड है या फिर मतलब की देख के तुसी जिहड़ा आ कोई भी स्टाफ मैंबर रखते हैं? VLCC सैलोन तुसी वर्ल्ड वाइड कितने भी लोगे उतों की जिनी भी हायरिंग है ना वो थ्रू कारपोरेट ही होंगी है, कारपोरेट ही सबनों हायर करता है, फिर उस तो बाद पहला उन्होंने क्वालिफिकेशन चेक होंदिया, फिर उस तो बाद इंटरव्यूज होंदिया, फिर उस तो बाद उन्होंने स्किल टेस्ट होंगे है, दैन सिलेक्शन प्रोसैस है। सिलेक्शन प्रोसैस होने तो बाद फिर VLCC कारपोरेट का ही ट्रेनिंग स्टाफ है जो टोटली उन्होंने 10 डेज की वन वन वीक की बहुत थॉरली ट्रेनिंग देता है, न्यू टेक्निक्स दिया, न्यू वैल्यूज दिया, कस्टमर हैंडलिंग्स की है, बिजनेस एथिक्स की है, बहुत सारी चीज़ा आ जिड़िया कि मतलब नॉट ओनली बिजनेस की गल करिए बहुत सारी चीज़ा ऐसा जड़िया कस्टमर नू और क्लाइंट नू थोड़े नाल जोड़ दिया आ। ये सारिया चीज़ा VLCC अपनी ट्रेनिंग दे विच साडे स्टाफ नू लर्न करांदा, अपने आप लर्न करता है, तो अपने आप क्वालिफिकेशन तो एक बहुत थोड़ा पैरीमीटर है इस गल दे लई, मतलब सारा स्टाफ बहुत ज़्यादा वैल ट्रेन स्टाफ है। ब्रांड जड़े आ ज़्यादातर लोग जड़े आ वो ये चीज़ देखते हैं कि साढ़े ते जी प्रोडक्ट यूज हो रहे आ वो किस कंपनी दे आ, मतलब किन्ने के वधिया आ, सो ब्रांड बारे गलबात करते हैं कि ब्रांड कितने यूज किए जाते। VLCC आउटलेट तुसी कितने भी जाओगे स्किन दे विच ता VLCC तो उपर इदां दी अपनी प्रोडक्शन हाउसेज बहुत बड़े है, VLCC स्किन दे विच ता इस तो उपर किते कोई होर ब्रांड आंदा ही नहीं है, टोटली स्किन सारा VLCC दा ही असी यूज करते हैं। और हेयर दे विच लॉरियल दे नाल टाइप है, लॉरियल असी यूज़ करते हैं, जिस तरह कुछ प्रोडक्ट कैराटिन है वो GK कंपनी है, GK दे असी यूज़ करते हैं। मेकअप दे विच बेबी ब्राउन, मैक, क्राइलन, दैन मेकअप स्टूडियो डिफरेंट डिफरेंट यूज़ करते हैं। नेल्स दे विच ज़्यादा असी IBI और रनारा यूज़ करते हैं, ये सारा कुछ सानू कारपोरेट तो ही प्रोवाइड होंदा आ, असी उन्हां दे नाल उही उही प्रोडक्ट यूज़ करते हैं जिहड़े सानू गाइडलाइनस मिलियां होंदियां आ। ਅਤੇ ਮੈਮ ਕਦੇ ਇੱਦਾਂ ਹੋਇਆ ਕਿ ਕਦੇ ਕਿਸੇ ਕਸਟਮਰ ਨੂੰ ਕੋਈ ਪ੍ਰੋਬਲਮ ਆਈ ਹੋਵੇ ਸਕਿਨ ਵਾਈਜ਼ ਜਾਂ ਹੇਅਰ ਵਾਈਜ਼? ਜਨਰਲੀ 99% ਤਾਂ ਨਹੀਂ ਆਉਂਦੀ, 99%, ਬਟ ਹਾਂ ਸਮ ਹਾਓ 1% ਦਾ ਰੇਸ਼ੋ ਹਰ ਇੱਕ ਜਗ੍ਹਾ ਦੇ ਉੱਤੇ ਹੁੰਦਾ ਹੀ ਆ ਕਿ ਅਸੀਂ ਕੋਈ ਚੀਜ਼ ਅਪਲਾਈ ਕੀਤੀ ਸਕਿਨ, ਜਿਸ ਤਰ੍ਹਾਂ ਲੈਟ ਸਪੋਜ਼ ਮੈਂ ਤੁਹਾਨੂੰ ਇੱਕ ਇਗਜ਼ੈਂਪਲ ਦਿੰਦੀ ਹਾਂ ਕਿ ਕੋਈ ਲੇਡੀ ਹੈ ਉਹ ਬਾਲਾਂ ਦੇ ਉੱਪਰ ਡਾਈ ਯੂਜ਼ ਕਰ ਰਹੀ ਹੈ, ਪਰ ਉਹਨੇ ਸਾਨੂੰ ਨਹੀਂ ਦੱਸਿਆ ਕਿ ਉਹ ਡਾਈ ਯੂਜ਼ ਕਰ ਰਹੀ ਹੈ, ਔਰ ਹਾਈਲਾਈਟਿੰਗ ਅਸੀਂ ਕਰਨੀ ਸਟਾਰਟ ਕਰਤੀ ਬਿਕੋਜ਼ ਸ਼ੀ ਸੈਡ ਕਿ ਮੈਂ ਕਲਰ ਯੂਜ਼ ਕਰਦੀ ਹਾਂ, ਪਰ ਜਦੋਂ ਅਸੀਂ ਉਹਨੂੰ ਬਲੀਚ ਕਰਨਾ ਬਲੌਂਡ ਕਰਨਾ ਸਟਾਰਟ ਕੀਤਾ ਕਲਰ ਨਹੀਂ ਗਿਆ ਨੀਚੇ ਵਾਲਾ, ਬਿਕੋਜ਼ ਡਾਈ ਨਹੀਂ ਜਾਂਦੀ ਜਿੰਨਾ ਵੀ ਮਰਜ਼ੀ ਅਸੀਂ ਕੋਸ਼ਿਸ਼ ਕਰੀਏ, ਪਰ ਦੈਨ ਵੀ ਅਪੋਲੋਜਾਈਜ਼, ਦੈਨ ਸ਼ੀ ਔਲਸੋ ਅਪੋਲੋਜਾਈਜ਼ ਕਿ ਨਹੀਂ ਮੈਮ ਮੈਨੂੰ ਦੱਸਣਾ ਚਾਹੀਦਾ ਸੀ ਮੈਂ ਡਾਈ ਯੂਜ਼ ਕਰਦੀ ਹਾਂ,
दिस इज़ लाइक दैट। VLCC ਦੇ ਵਿੱਚ ਮੈਨੂੰ ਬ੍ਰਾਂਡ ਦੇ ਵਿੱਚ ਬਹੁਤ ਅੱਛਾ ਕਸਟਮਰ ਬੇਸ ਹੈ, ਸਾਡੇ ਕੋਲ ਬੇਕਾਰ ਵਾਲਾ ਕਸਟਮਰ ਬੇਸ ਨਹੀਂ ਹੈਗਾ। ਉਹ ਵੀ ਸਾਡੇ ਨਾਲ ਕੰਪਰੋਮਾਈਜ਼ ਕਰਦੇ ਆ, ਕੋਆਪਰੇਟ ਕਰਦੇ ਆ, ਅਸੀਂ ਵੀ ਉਹਨਾਂ ਨਾਲ ਕਰਦੇ ਹਾਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਮ ਕਈ ਵਾਰੀ ਕੀ ਹੁੰਦਾ ਹੈ, ਜਿਹੜਾ ਕਸਟਮਰ ਆ ਕਹਿੰਦਾ ਹੈ ਕਿ ਡੀਲਿੰਗ ਅੱਛੀ ਨਹੀਂ ਕੀਤੀ ਜਾਂਦੀ ਹੈਗੀ, ਔਰ ਡੀਲਿੰਗ ਨੂੰ ਲੈ ਕੇ ਕਈ ਵੇਲੇ ਕਾਫੀ ਪ੍ਰੋਬਲਮਸ ਜਿਹੜੀਆਂ ਕਸਟਮਰਸ ਨੂੰ ਆਉਂਦੀਆਂ, ਸੋ ਡੀਲਿੰਗ ਕਿੱਦਾਂ ਦੀ ਇੱਥੇ ਕੀਤੀ ਜਾਂਦੀ ਕਸਟਮਰ? ਦੇਖੋ ਅਸੀਂ ਖੁਦ, ਮੈਂ 10 to 7 ਇੱਥੇ ਹੀ ਹੁੰਦੀ ਹਾਂ ਐਜ਼ ਅ ਮੈਨੇਜਰ। ਪੂਰਾ ਫੋਕਸ ਹੈ ਬਿਜ਼ਨਸ ਦੇ ਉੱਪਰ, ਕਸਟਮਰ ਹੈਂਡਲਿੰਗ ਦੇ ਉੱਤੇ, ਬਿਜ਼ਨਸ ਐਥਿਕਸ ਦੇ ਉੱਪਰ। ਕਦੇ ਹੋਇਆ ਨਹੀਂ ਔਰ ਨਾ ਹੀ ਹੋਏਗਾ ਕਿ ਸਾਡੇ ਮੇਰੇ ਆਪਣੇ ਹੁੰਦੇ ਹੋਏ ਇੱਥੇ ਕਸਟਮਰ ਨੂੰ ਕੋਈ ਕਲਾਇੰਟ ਹੈਂਡਲਿੰਗ 'ਚ ਪ੍ਰੋਬਲਮ ਆਵੇ, ਨੋ। ਅਤੇ ਕਈ ਵਾਰ ਕੀ ਹੁੰਦਾ ਆ ਕਿ ਸੈਲੂਨਸ ਬਹੁਤ ਹਨ ਪਰ ਉਹਨਾਂ ਦੇ ਵਿੱਚ ਸਿਰਫ ਉਹ ਆਪਣਾ ਕੰਮ ਕਰਦੇ ਆ ਔਰ ਉਹਦੇ ਬਾਅਦ ਵਿੱਚ ਕੁਝ ਵੀ ਹੋਵੇ ਉਹ ਕੋਈ ਬੋਦਰ ਨਹੀਂ ਕਰਦੇ, ਠੀਕ ਹੈ? ਜਿੱਦਾਂ ਹੁਣ ਇੱਥੇ ਆਉਂਦੇ ਆ ਕਸਟਮਰ, ਤੁਸੀਂ ਬਾਅਦ ਵਿੱਚ ਉਹਨਾਂ ਨੂੰ ਇੰਸਟਰਕਸ਼ਨਸ ਦਿੰਦੇ ਆ, ਮਤਲਬ ਕੋਈ ਚੀਜ਼ ਯੂਜ਼ ਕਰਦੇ ਆ ਤਾਂ ਉਹਦੇ ਬਾਅਦ ਤੁਸੀਂ ਦੱਸਦੇ ਆ, ਜਿੱਦਾਂ ਹੁਣ ਮੰਨ ਲਓ ਕਿ ਉਹਨਾਂ ਨੇ ਹੇਅਰ ਦਾ ਕੁਛ ਕਰਵਾਇਆ ਟ੍ਰੀਟਮੈਂਟ, ਉਹਦੇ ਬਾਅਦ ਵਿੱਚ ਕਿੰਨੇ ਟਾਈਮ ਤੱਕ ਤੁਸੀਂ ਕਸਟਮਰ ਨਾਲ ਜੁੜੇ ਰਹਿੰਦੇ ਆ ਅਤੇ ਕਿੰਨੇ ਟਾਈਮ ਤੱਕ ਕਸਟਮਰ ਜਿਹੜਾ ਤੁਹਾਨੂੰ ਆਪਣੀ ਜਾਣੀ ਕਿ ਕੋਈ ਵੀ ਜਾਣਕਾਰੀ ਲੈ ਸਕਦੇ ਆ? ਦੇਖੋ ਕਸਟਮਰ ਹੀ ਸਾਡਾ ਬੇਸ ਹੈ, ਜੇ ਕਸਟਮਰ ਸਾਡੇ ਨਾਲ ਜੁੜਿਆ ਰਹੇਗਾ ਤਾਂ ਹੀ ਸਾਡਾ ਬਿਜ਼ਨਸ ਹੈ। ਕਸਟਮਰ ਦੇ ਬਰਥਡੇ ਵਿਸ਼ਿਸ਼ ਅਸੀਂ ਦਿੰਦੇ ਹਾਂ, ਹਰ ਕਸਟਮਰ ਦੇ ਲਈ ਸਾਡੇ ਕੋਲ ਇੱਕ ਗਿਫਟ ਵਾਊਚਰ ਹੁੰਦਾ ਹੈ ਕਿ ਅਸੀਂ ਉਹ ਜਿਹੜਾ ਵੀ ਕੋਈ ਬਰਥਡੇ ਵਾਲੇ ਦਿਨ ਸਾਡੇ ਕੋਲ ਆਉਂਦਾ ਹੈ ਅਸੀਂ ਉਹਨੂੰ ਗਿਫਟ ਵਾਊਚਰ ਦਿੰਦੇ ਹਾਂ, ਫ੍ਰੀ ਸਰਵਿਸ ਹੁੰਦੀ ਹੈ ਫਸਟ। ਸੈਕਿੰਡਲੀ ਅਸੀਂ ਬਹੁਤ ਸਾਰੀ ਫਗਵਾੜਾ ਦੀ ਬੇਕਰੀ ਸ਼ੋਪਸ ਦੇ ਨਾਲ ਇਹ ਕੀਤਾ, ਟਾਈਅਪ ਕੀਤਾ ਹੋਇਆ ਕਿ ਜਦੋਂ ਵੀ ਉਹਨਾਂ ਦੇ ਕੋਲ ਕੋਈ ਬਰਥਡੇ ਕੇਕ ਆਉਂਦਾ ਹੈ ਅਤੇ ਉਹ ਉਹਨਾਂ ਨੂੰ ਸਾਡਾ ਉਹ ਗਿਫਟ ਵਾਊਚਰ ਦੇਣ, ਵੀ ਵਿਲ ਗਿਵ ਦਾ ਫ੍ਰੀ ਹੇਅਰ ਕੱਟ ਟੂ ਦੈਟ ਲੇਡੀ ਔਰ ਦੈਟ ਬੋਏ। ਇੱਕ ਮਤਲਬ ਸਾਡੀ ਬਾਈਂਡਿੰਗ ਹੈ ਕਸਟਮਰ ਦੇ ਨਾਲ, ਔਰ ਕਸਟਮਰ ਦੇ ਨਾਲ ਅਸੀਂ ਟਾਈਮ ਟੂ ਟਾਈਮ, ਜਿਹੜੇ ਕਸਟਮਰ ਕੁਛ ਹੁੰਦੇ ਆ ਜਿਹੜੇ ਨਹੀਂ ਆਏ 2 ਮਹੀਨੇ ਤੋਂ ਜਾਂ 3 ਮਹੀਨੇ ਤੋਂ, ਦੈਨ ਆਰ ਕਾਉਂਸਲਰ ਉਹਨਾਂ ਨੂੰ ਫੋਨ ਕਰਦੇ ਹੈ ਕਿ ਵੀ ਤੁਸੀਂ ਕਿਉਂ ਨਹੀਂ ਆਏ ਸਰ, ਤੁਸੀਂ ਮੈਮ ਪਲੀਜ਼ ਵਿਜ਼ਿਟ ਕਰੋ, ਤੁਹਾਡੀ ਪੈਂਡਿੰਗ ਹੈ। ਦੀਸ ਕਾਇੰਡ ਆਫ ਐਸੋਸੀਏਸ਼ਨਸ ਆਰ ਦੇਅਰ, ਕਸਟਮਰ ਸਾਡੇ ਨਾਲ ਜੁੜਿਆ ਹੋਇਆ ਆ ਇਸ ਗੱਲ ਪਿੱਛੇ। ਅਤੇ ਹੁਣ ਨਵਾਂ ਸਾਲ ਆ ਰਿਹਾ, ਨਵਾਂ ਸਾਲ ਜਿਹੜਾ ਆ ਉਹਦੇ ਵਿੱਚ ਕਸਟਮਰਸ ਦੇ ਲਈ ਕੀ ਖਾਸ ਆ VLCC ਸਲੂਨ ਲੈ ਕੇ ਆਇਆ? VLCC ਨੇ ਬਹੁਤ ਸਾਰੀਆਂ ਔਫਰਸ, ਬਿਕੋਜ਼ ਕੋਵਿਡ ਦੇ ਕਰਕੇ ਬਹੁਤ ਸਾਰੇ ਪੋਕਿਟ ਫਰੈਂਡਲੀ ਛੋਟੇ ਛੋਟੇ ਪੈਕੇਜਿਸ ਇੰਟਰਡਿਊਸ ਕੀਤੇ ਸੀ, ਬਿਕੋਜ਼ ਅਸੀਂ ਵੀ ਇਸ ਗੱਲ ਨੂੰ ਮਤਲਬ ਰੀਅਲਾਈਜ਼ ਕਰਦੇ ਹਾਂ ਕਿ ਇਸ ਟਾਈਮ ਸਭ ਦੇ ਲਈ ਟਫ ਪੋਜੀਸ਼ਨ ਹੈ। ਬ੍ਰਾਈਡਲ ਪੈਕੇਜਿਸ ਜਿਹੜੇ ਅਸੀਂ ਲਾਸਟ ਟਾਈਮ 25,000 ਰੁਪੀਜ਼ ਦੇ ਤੋਂ ਨੀਚੇ ਅਸੀਂ ਬੁੱਕ ਨਹੀਂ ਸੀ ਕਰੀਦਾ, ਨਾ ਉਹ ਆਲ ਬ੍ਰਾਈਡਲ ਪੈਕੇਜਿਸ ਆਰ ਔਨ 50% ਡਿਸਕਾਊਂਟ, ਮਤਲਬ ਅਸੀਂ 12,000-12,500 ਰੁਪਏ ਦੇ ਵਿੱਚ ਇੱਕ ਅੱਛਾ ਬ੍ਰਾਈਡਲ ਪੈਕੇਜ ਦੇ ਰਹੇ ਹਾਂ। ਔਰ ਹੇਅਰ ਦੇ ਉੱਪਰ ਵੀ ਸਾਡੀਆਂ 40% ਤੱਕ ਦਾ ਡਿਸਕਾਊਂਟ ਹੈ, ਕੈਰਾਟੀਨ ਹੈ, ਸਮੂਦਨਿੰਗ ਹੈ, ਪੋਲਿਸ਼ਿੰਗ ਹੈ, ਸਭ ਦੇ ਉੱਪਰ 40% ਡਿਸਕਾਊਂਟ ਹੈ। ਇਸ ਤੋਂ ਇਲਾਵਾ ਸਕਿੰਨ ਦੇ ਵਿੱਚ ਸਾਡੇ ਕੋਲ ਸਮਾਲ ਪੈਕੇਜਿਸ ਅਸੀਂ ਬਣਾਏ ਆ, 1200 ਰੁਪਇਆ ਪਰ ਮੰਥ ਦਾ ਔਰ 1500 ਪਰ ਮੰਥ ਦਾ। ਹੁਣ ਇਹ ਅਸੀਂ ਸਾਰੇ ਟੀਚਰਸ ਨੂੰ, ਫਗਵਾੜਾ ਦੇ ਟੀਚਰਸ ਨੂੰ ਅਸੀਂ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਸਾਰੇ ਸਕੂਲਸ ਦੇ ਵਿੱਚ ਅਸੀਂ ਤਕਰੀਬਨ ਵਿਜ਼ਿਟ ਕਰਕੇ ਆ ਚੁੱਕੇ ਹਾਂ ਔਰ ਉਹਨਾਂ ਦੇ ਲਈ 70% ਡਿਸਕਾਊਂਟ ਅਸੀਂ ਔਫਰ ਕੀਤਾ ਹੈ ਕਿ ਹਰ, ਮੈਂ ਚਾਹੁੰਦੀ ਹਾਂ ਕਿ ਹਰ ਇੱਕ ਟੀਚਰ, ਚਾਹੇ ਉਹ ਬਹੁਤ ਬੜੇ ਸਕੂਲ ਦਾ ਹੈ ਚਾਹੇ ਉਹ ਛੋਟੇ ਸਕੂਲ ਦਾ ਹੈ, ਉਹਨਾਂ ਨੂੰ VLCC ਦਾ ਟੇਸਟ ਐਟਲੀਸਟ ਇੱਕ ਵਾਰੀ ਤਾਂ ਜ਼ਰੂਰ ਦੇਖਣਾ ਚਾਹੀਦਾ ਹੈ ਕਿ VLCC ਕੀ ਹੈ, ਕਿਉਂਕਿ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਹੈ ਕਿ ਬ੍ਰਾਂਡ ਹੈ ਅਤੇ ਸ਼ਾਇਦ ਬਹੁਤ ਮਹਿੰਗਾ ਹੋਏਗਾ, ਮਤਲਬ ਇਹ ਸੁਣਨ ਦੇ ਵਿੱਚ ਇਹ ਆਉਂਦਾ ਆ, ਪਰ ਅਸੀਂ ਬਹੁਤ ਸਮਾਲ ਪੈਕੇਜਿਸ ਮੈਂ ਉਹਨਾਂ ਨੂੰ 70% ਡਿਸਕਾਊਂਟ 'ਤੇ ਵੀ ਔਫਰ ਕੀਤੇ ਆ ਕਿ ਯੂ ਡੂ ਕਮ ਟੂ VLCC ਵੰਸ ਇਨ ਅ ਵੀਕ ਔਰ ਵੰਸ ਇਨ ਅ ਮੰਥ, ਆ ਕੇ ਇੱਕ ਵਾਰੀ ਸਾਨੂੰ ਅਸੈਸ ਤਾਂ ਕਰੋ, ਦੇਖੋ ਤਾਂ ਸਹੀ, ਬਿਕੋਜ਼ ਮੈਂ ਚਾਹੁੰਦੀ ਹਾਂ ਕਿ ਅਸੀਂ ਜ਼ਮੀਨ ਦੇ ਨਾਲ ਜੁੜੇ ਹੋਏ ਲੋਕਾਂ ਦੇ ਨਾਲ ਕੰਮ ਕਰੀਏ, ਤਾਂ ਹੀ ਸਾਡੀ ਪਹੁੰਚ ਬਹੁਤ ਦੂਰ ਤੱਕ ਜਾਏਗੀ। ਦੈਟ ਇਜ਼ ਆਰ ਮੋਰਲ ਵੈਲਿਊ ਕਿ ਅਸੀਂ ਸਾਰੀਆਂ ਸਰਵਿਸਿਸ ਦੇ ਉੱਤੇ 40%-50% ਤੱਕ ਦੇ ਡਿਸਕਾਊਂਟ ਔਫਰ ਲਗਾਏ ਆ। ਅਤੇ ਲਾਸਟ ਵਿੱਚ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬ੍ਰਾਂਡ ਵੈਲਿਊ ਨੂੰ ਮੋਨੀਟਰ ਕਰੋ ਫਸਟ, ਸੈਕਿੰਡਲੀ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਔਰ ਦੇਖੋ ਅਸੀਂ ਕੀ ਪ੍ਰੋਵਾਈਡ ਕਰਦੇ ਹਾਂ। ਬਿਲਕੁਲ ਤੁਹਾਨੂੰ, ਤੁਹਾਡੇ ਨਾਲ ਕੋਈ ਵੀ ਚੀਜ਼ ਗਲਤ ਪ੍ਰੋਡਕਟ ਨਹੀਂ ਯੂਜ਼ ਕਰਾਂਗੇ, ਤੁਹਾਡੇ ਨਾਲ ਹੈਂਡਲਿੰਗ ਅੱਛੀ ਹੋਏਗੀ, ਅਸੀਂ ਤੁਹਾਡੀਆਂ ਹਰ ਗੱਲ ਨੂੰ ਸੁਣਾਂਗੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਮੈਰਿਜ ਹੈ ਔਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ VLCC ਤੋਂ ਰੈਡੀ ਹੋ, ਪਰ ਤੁਹਾਡਾ ਬਜਟ ਜੇ ਨਹੀਂ ਹੈ ਤਾਂ ਵੀ ਅਸੀਂ ਤੁਹਾਡੇ ਨਾਲ ਬਹੁਤ ਜ਼ਿਆਦਾ ਕੋਆਰਡੀਨੇਟ ਕਰਾਂਗੇ ਔਰ ਇੱਕ ਤੁਹਾਡੀ ਬਜਟ ਦੇ ਅਕੋਰਡਿੰਗ ਅਸੀਂ ਚਾਹਵਾਂਗੇ ਕਿ ਅਸੀਂ ਤੁਹਾਨੂੰ ਪੈਕੇਜ ਬਣਾ ਕੇ ਦਈਏ। ਔਰ VLCC ਇਸ ਸਪੈਸ਼ਲ ਇਵੈਂਟ ਦੇ ਉੱਤੇ ਔਰ ਇਸ ਟਫ ਟਾਈਮ ਦੇ ਉੱਤੇ ਫਗਵਾੜਾ ਵਾਸੀਆਂ ਦੇ ਨਾਲ ਹੈ,
ਜਿਸ ਤਰ੍ਹਾਂ ਦੇ ਬਜਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਸਰਵਿਸਿਜ਼ ਤੁਹਾਨੂੰ ਕੁਆਲਿਟੀ ਵਾਈਜ਼ ਅੱਛੀਆਂ ਮਿਲਣ, ਵੀ ਆਰ ਦੇਅਰ ਟੂ ਹੈਲਪ ਯੂ ਆਊਟ। ਥੈਂਕ ਯੂ। ਸੋ ਇੰਨਾ ਕੁਛ ਮੈਮ ਨੇ ਤੁਹਾਨੂੰ ਦੱਸ ਦਿੱਤਾ ਹੈ, ਤੁਹਾਨੂੰ ਔਫਰਸ ਦੱਸ ਦਿੱਤੇ ਨੇ, ਔਰ ਈਵਨ ਕਿ ਬਰਥਡੇ ਵਾਲੇ ਜਿਹੜੇ ਆ ਸਪੈਸ਼ਲ, ਉਹਨਾਂ ਲਈ ਵੀ ਬਹੁਤ ਕੁਛ ਖਾਸ ਜਿਹੜਾ ਆ VLCC ਲੈ ਕੇ ਆਇਆ। ਸੋ ਤੁਸੀਂ ਵੇਟ ਕਿਸ ਚੀਜ਼ ਦੀ ਕਰ ਰਹੇ ਹਾਂ, ਜਲਦੀ ਜਲਦੀ ਇੱਥੇ ਪਹੁੰਚੋ, ਕਿਉਂਕਿ ਤੁਹਾਡੇ ਨਾਲ ਹਰ ਇੱਕ ਹਾਲਾਤ, ਹਰ ਇੱਕ ਸਮੇਂ, ਹਰ ਇੱਕ ਤਰੀਕੇ ਨਾਲ ਤੁਹਾਡੇ ਨਾਲ ਕੋਪਰੇਟ ਕਰਨ ਲਈ VLCC ਪੂਰੀ ਤਰ੍ਹਾਂ ਰੈਡੀ ਹੈ। ਸੋ ਹੁਣ ਅਸੀਂ ਮੇਕਅਪ ਲੈਬ ਦੇ ਵਿੱਚ ਖੜ੍ਹੇ ਹਾਂ, ਅਤੇ ਇੱਥੋਂ ਦੇ ਜਿਹੜੇ ਐਕਸਪਰਟ ਨੇ ਸਤਵੀਰ ਮੈਮ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਨੂੰ ਪੁੱਛਦੇ ਹਾਂ ਕੁਝ ਸਵਾਲ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ, ਸਕਿੰਨ ਨਾਲ ਰਿਲੇਟਡ ਸਭ ਤੋਂ ਜ਼ਿਆਦਾ ਜੇ ਮੇਕਅਪ ਦੀ ਗੱਲ ਕੀਤੀ, ਮੇਕਅਪ ਜਿਹੜਾ ਆ ਜ਼ਿਆਦਾਤਰ ਕੀ ਹੁੰਦਾ ਆ, ਕਈ ਵਾਰ ਆਪਾਂ ਕਦੇ ਸੈਲੂਨ ਜਾਂਦੇ ਹਾਂ ਤਾਂ ਥੋੜ੍ਹਾ ਓਵਰ ਜਿਹਾ ਦਿਖਾਈ ਦਿੰਦਾ ਆ, ਅਤੇ ਉਹ ਫਿਰ ਚੰਗਾ ਨਹੀਂ ਲੱਗਦਾ, ਮਤਲਬ ਕਈਆਂ ਨੂੰ ਪਸੰਦ ਵੀ ਨਹੀਂ ਆਉਂਦਾ ਹੈਗਾ, ਉਹਨੂੰ ਸਾਫ਼ ਦਿਖਾਈ ਦਿੰਦਾ ਕਿ ਮੇਕਅਪ ਕੀਤਾ ਆ। ਇੱਥੇ ਕਦੇ ਕਸਟਮਰ ਨੂੰ ਕਦੇ ਕੋਈ ਇੱਦਾਂ ਦੀ ਪ੍ਰੋਬਲਮ ਆਈ ਆ? ਨਹੀਂ ਜੀ, ਬਿਲਕੁਲ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਅਸੀਂ ਕੋਈ ਵੀ ਕੇਕੀ ਲੁੱਕ ਨਹੀਂ ਦਿੰਦੇ, ਨੋਰਮਲ ਜੋ ਵੀ ਕਲਾਇੰਟ ਦੀ ਡਿਜ਼ਾਇਰ ਆ ਉਹਨੂੰ ਅਸੀਂ ਪੂਰਾ ਕਰਦੇ ਜੀ। ਤੇ ਕਿਹੜਾ ਤੁਸੀਂ ਕੀ ਮੇਕਅਪ ਜਾਣੀ ਬ੍ਰਾਂਡ ਕਿਹੜਾ ਯੂਜ਼ ਕਰਦੇ ਆ ਪ੍ਰੋਡਕਟ? ਆਲਮੋਸਟ ਸਾਰੇ ਹੀ ਬ੍ਰਾਂਡ ਹੈਗੇ, ਕਰੈਲੋਨ ਦੇ, ਮੇਕਅਪ ਸਟੂਡੀਓ ਦੇ, ਮੈਕ ਦੇ, ਔਰ ਜੋ ਜੋ ਕਲਾਇੰਟ ਦੀ ਡਿਜ਼ਾਇਰ ਹੈ, ਕਲਰ ਸੈਂਸ ਦੇ ਹੈ। ਲੋਕਲ ਬ੍ਰਾਂਡ ਅਸੀਂ ਬਿਲਕੁਲ ਵੀ ਯੂਜ਼ ਨਹੀਂ ਕਰਦੇ, ਕਿਉਂਕਿ ਅਸੀਂ ਕਰ ਹੀ ਨਹੀਂ ਸਕਦੇ। ਇੱਕੇ ਦੀ ਆਪਣੀ ਹੀ ਬ੍ਰਾਂਡ ਵੈਲਿਊ ਹੈ, ਕਿਉਂਕਿ ਅਸੀਂ ਜੋ ਯੂਜ਼ ਕਰਨਾ ਆ ਉਹ ਕਲਾਇੰਟ ਦੇ ਉੱਪਰ, ਜੋ ਸਾਡੇ ਓਰੀਜਨਲ ਪ੍ਰੋਡਕਟ ਉਹੀ ਕਰਨੇ ਆ। ਅਤੇ ਕਦੇ ਇੱਦਾਂ ਹੋਇਆ ਕਿ ਕਸਟਮਰ ਨੂੰ ਕੋਈ ਸਕਿੰਨ ਵਾਈਜ਼ ਕੋਈ ਪ੍ਰੋਬਲਮ ਆਈ ਪ੍ਰੋਡਕਟ, ਕਈ ਵੇਲੇ ਕੀ ਹੁੰਦਾ ਆ ਕਿ ਨਹੀਂ ਵੀ ਠੀਕ ਬਹਿੰਦੇ ਜਾਂ ਚੰਗਾ ਨਹੀਂ ਵੀ ਸਹੀ ਬਹਿੰਦੇ ਹੈਗੇ? ਇੱਦਾਂ ਦੀ ਕਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਕਿਉਂਕਿ ਅਸੀਂ ਕੋਈ ਚੀਜ਼ ਵੀ ਫੇਕ ਯੂਜ਼ ਕਰਦੇ ਨਹੀਂ ਹਾਂ। ਅਗਰ ਅਸੀਂ ਫੇਕ ਯੂਜ਼ ਕਰੂੰਗੇ ਤਾਂ ਹੀ ਉਹ ਪ੍ਰੋਬਲਮ ਆਏਗੀ, ਅਗਰ ਅਸੀਂ ਕਰੀ ਓਰੀਜਨਲ ਰਹੇ ਹਾਂ ਤਾਂ ਉਹਦੀ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਸਾਨੂੰ। ਕਸਟਮਰ ਜਦੋਂ ਵੀ ਆਉਂਦਾ ਆ ਤਾਂ ਤੁਸੀਂ ਸਭ ਤੋਂ ਪਹਿਲਾਂ ਉਹ ਆਪਣੇ ਕੁਝ ਦੱਸਦਾ ਹੈ ਕਿ ਮੈਂ ਇਹ ਵਾਲਾ ਯੂਜ਼ ਕਰਨਾ ਪ੍ਰੋਡਕਟ, ਜਾਂ ਮੇਰੇ ਸਕਿੰਨ ਦੇ ਲਈ ਆਹ ਨਹੀਂ ਸਹੀ ਹੈਗਾ ਕੁਛ? ਨਹੀਂ, ਅਕੋਰਡਿੰਗ ਟੂ ਉਹਦੀ ਸਕਿੰਨ ਨੂੰ ਅਸੀਂ ਪਹਿਲਾਂ ਚੈੱਕ ਕਰਦੇ ਹਾਂ, ਫਿਰ ਅਸੀਂ ਦੇਖਦੇ ਹਾਂ ਕਿ ਉਹਦੀ ਸਕਿੰਨ ਦੇ ਉੱਤੇ ਕੀ ਜਾਣਾ ਆ, ਅਸੀਂ ਉਹਨੂੰ ਆਪਣਾ ਜੋ ਵੀ ਹੈ ਸਾਰਾ ਕੁਛ ਸੁਜੈਸਟ ਕਰ ਦਿੰਦੇ ਹਾਂ। ਅਗਰ ਉਹਦੀ ਕੋਈ ਆਪਣੀ ਪਰਸਨਲ ਡਿਜ਼ਾਇਰ ਹੈ ਕਿ ਅਸੀਂ ਨਹੀਂ ਇਹ ਅਤੇ ਇਹ ਕਰਾਉਣਾ, ਫਿਰ ਅਸੀਂ ਉਹ ਵੀ ਕਰ ਦਿੰਦੇ ਹਾਂ। ਅਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਆ ਕਿਸੇ ਨੂੰ ਵੀ, ਮਤਲਬ ਬ੍ਰਾਈਡਲ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਾਰਟੀ ਵੀਅਰ ਕੋਈ ਵੀ ਮੇਕਅਪ ਕਰਦੇ ਹਾਂ, ਤਾਂ ਕਿੰਨਾ ਕੁ ਟਾਈਮ ਜਿਹੜਾ ਆ ਚਾਹੀਦਾ ਹੁੰਦਾ ਆ? ਅੱਧੇ ਘੰਟੇ ਤੋਂ ਲੈ ਕੇ ਇੱਕ ਘੰਟੇ ਤੱਕ ਅਸੀਂ ਪਾਰਟੀ ਮੇਕਅਪ ਕੰਪਲੀਟ ਕਰ ਲੈਂਦੇ ਹਾਂ, ਔਰ ਬ੍ਰਾਈਡਲ ਦੇ ਮੇਕਅਪ ਦੇ ਲਈ ਸਾਨੂੰ ਇੱਕ ਘੰਟਾ ਚਾਹੀਦਾ। ਅਤੇ ਅਪੁਆਇੰਟਮੈਂਟ ਵਗੈਰਾ ਪਹਿਲਾਂ ਹੀ? ਹਾਂਜੀ, ਅਪੁਆਇੰਟਮੈਂਟ ਪਹਿਲਾਂ ਹੀ ਹੋਈਆਂ ਹੁੰਦੀਆਂ ਸਾਰੀਆਂ। ਕਈ ਵਾਰ ਇੱਦਾਂ ਵੀ ਹੁੰਦਾ ਕਿ ਔਨ ਦਾ ਸਪੋਟ ਕੋਈ ਨਾ ਕੋਈ ਬੁਕਿੰਗ ਹੋ ਜਾਂਦੀ ਤਾਂ ਅਸੀਂ ਉਹਨੂੰ ਵੀ ਹੈਂਡਲ ਕਰ ਲੈਂਦੇ ਹਾਂ। ਬਿਲਕੁਲ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਕਿਸੇ ਕੋਲ ਟਾਈਮ ਨਹੀਂ ਹੁੰਦਾ, ਅਚਾਨਕ ਕੁਛ ਵੀ ਮਤਲਬ ਕੋਈ ਫੰਕਸ਼ਨ ਆ ਜਾਵੇ ਜਾਂ ਅਚਾਨਕ ਕਿਸੇ ਦਾ ਹੁੰਦਾ ਹੈ ਕਿ ਵੀ ਅਸੀਂ ਉੱਥੇ ਜਾ ਕੇ ਤਿਆਰ ਹੋਣਾ ਆ, ਮੂਡ ਬਣ ਜਾਂਦਾ ਆ। ਸੋ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ, ਦਿੱਕਤ ਤਾਂ ਨਹੀਂ ਹੈਗੀ? ਹਾਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਕਈ ਵਾਰ ਇੱਦਾਂ ਹੁੰਦਾ ਕਿ ਕਲਾਇੰਟ ਕੋਲ ਵਿਜ਼ਿਟ ਕਰਨ ਦਾ ਵੀ ਟਾਈਮ ਨਹੀਂ ਹੁੰਦਾ, ਤਾਂ ਅਸੀਂ ਫ੍ਰੀਲਾਂਸਿੰਗ ਵੀ ਕਰਦੇ ਹਾਂ। ਅਤੇ ਸਕਿੰਨ ਵਾਈਜ਼ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਦੇ ਉਹਨਾਂ ਨੂੰ ਦੱਸਿਆ ਆ ਕੁਝ, ਅਗਰ ਤੁਹਾਨੂੰ ਕੁਐਸਚਨ ਵਗੈਰਾ ਵੀ ਕਈ ਕਸਟਮਰ ਕਰਦੇ ਆ ਕਿ ਹਾਂ ਸਾਨੂੰ ਆਹ ਪ੍ਰੋਬਲਮ ਆ ਰਹੀ, ਉਹਦੇ ਲਈ ਕੀ ਕਰ ਸਕਦੇ, ਇੱਦਾਂ ਕੁਝ ਵੀ ਇੰਸਟਰਕਸ਼ਨਸ ਦਿੰਦੇ ਹੋ? ਹਾਂਜੀ ਹਾਂਜੀ, ਕਿਉਂਕਿ ਕਈ ਵਾਰ ਸਕਿੰਨ ਪੈਚੀ ਹੁੰਦੀ ਹੈ ਔਰ ਮੇਕਅਪ ਜਿਹੜਾ ਹੁੰਦਾ ਉਹਨੂੰ ਸੈਟਿੰਗ ਕਰਨ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ ਸਾਨੂੰ, ਤਾਂ ਉਹਦੇ ਕਰਕੇ ਅਸੀਂ ਕੀ ਕਰਦੇ ਹਾਂ ਕਿ ਕਲਾਇੰਟ ਨੂੰ ਪਹਿਲਾਂ ਹੀ ਰੈਕਮੈਂਡ ਕਰਦੇ ਹਾਂ ਕਿ ਤੁਸੀਂ ਆਪਣੀ ਸਕਿੰਨ ਨੂੰ ਕਲੀਅਰ ਕਰਨ ਲਈ ਇਹ ਚੀਜ਼ਾਂ ਨੂੰ ਯੂਜ਼ ਕਰੋ। ਦੈਟਸ ਵਾਈ ਕਿ ਉਹਨਾਂ ਦੇ ਫੇਸ ਦੀ ਜਿਹੜੀ ਲੁੱਕ ਹੈਗੀ ਆ ਉਹ ਹੀ ਅੱਛੀ ਤਾਂ ਹੀ ਬਣੇਗੀ ਅਗਰ ਉਹ ਅੱਛੇ ਪ੍ਰੋਡਕਟ ਯੂਜ਼ ਕਰਦੇ ਆ। ਓਕੇ, ਮਤਲਬ ਤੁਸੀਂ ਪੂਰੀ ਤਰ੍ਹਾਂ ਗਾਈਡ ਕਰਦੇ ਹੋ? ਬਿਲਕੁਲ ਬਿਲਕੁਲ। ਥੈਂਕ ਯੂ ਸੀ ਮੈਮ। ਸੋ ਹੁਣ ਚੱਲਦੇ ਹਾਂ ਆਪਾਂ ਹੇਅਰ ਲੈਬ ਦੇ ਵਿੱਚ, ਉੱਥੇ ਇਸ ਟਾਈਮ ਜਿਹੜਾ ਆ ਟ੍ਰੀਟਮੈਂਟ ਚੱਲ ਰਿਹਾ ਆ, ਕਸਟਮਰ ਬੈਠੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਸਟਮਰ ਨਾਲ ਵੀ ਅਤੇ ਨਾਲੇ ਉਹਨਾਂ ਨੂੰ ਵੀ ਪੁੱਛਦੇ ਹਾਂ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਕਰ ਰਹੇ ਆ ਇਸ ਟਾਈਮ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੈਮ। ਤੁਸੀਂ ਸਾਰਾ ਮਤਲਬ ਹੇਅਰ ਦਾ ਹੀ ਕੰਮ ਕਰਦੇ? ਹਾਂਜੀ ਮੈਮ। ਕੀ ਨੇਮ ਆ ਜੀ? ਜਸਕਰਨਦੀਪ। ਓਕੇ ਜਸਕਰਨਦੀਪ ਜੀ, ਇਸ ਟਾਈਮ ਕੀ ਕਰ ਰਹੇ ਹੋ? ਮੈਮ ਇਹਨਾਂ ਨੇ ਨਾ ਬੇਸ ਕਲਰ ਕਰਵਾਉਣਾ, ਇਹਨਾਂ ਦੇ ਗ੍ਰੇ ਹੇਅਰ ਬਹੁਤ ਜ਼ਿਆਦਾ ਆ, ਤਾਂ ਉਹਨਾਂ ਨੂੰ ਕਵਰ ਕਰਨ ਲਈ ਆਪਾਂ ਕਲਰ ਕਰ ਰਹੇ ਹਾਂ। ਹੋਰ ਕੀ ਮਤਲਬ ਟ੍ਰੀਟਮੈਂਟ ਦਿੱਤਾ ਜਾਂਦਾ? ਦੇ ਨਾਲ ਟ੍ਰੀਟਮੈਂਟ ਆਪਾਂ ਕੈਰਾ ਟ੍ਰੀਟਮੈਂਟ ਦੇ ਰਹੇ ਹਾਂ, ਜਿਹਦੇ ਨਾਲ ਇਹਨਾਂ ਦੇ ਵਾਲਾਂ ਦੀ ਬ੍ਰੇਕੇਜ ਰੁਕ ਜੂਗੀ, ਠੀਕ ਆ, ਸ਼ਾਈਨ ਆਊਗੀ ਵਾਲਾਂ ਦੀ, ਥੋੜ੍ਹੇ ਸਟੇਟ ਹੋ ਜੂਗੀ। ਅਤੇ ਕਦੇ ਹੇਅਰ ਫੋਲ ਵਗੈਰਾ ਕਹਿੰਦੇ ਕਿ ਰਿਬੋਂਡਿੰਗ ਜਾਂ ਫਿਰ ਕੋਈ ਵੀ ਟ੍ਰੀਟਮੈਂਟ ਕਰਦੇ ਉਹਦੇ ਵਿੱਚ ਹੇਅਰ ਫੋਲ ਦੀ ਪ੍ਰੋਬਲਮ ਬਹੁਤ ਆਉਂਦੀ ਆ? ਹੇਅਰ ਫੋਲ ਦੀ ਪ੍ਰੋਬਲਮ ਜ਼ਿਆਦਾ ਉਦੋਂ ਆਉਂਦੀ ਹੈ ਜਦ ਕਰੀਮ ਰੂਟਸ ਦੇ ਉੱਪਰ ਲੱਗ ਜਾਂਦੀ ਹੈ, ਬਟ ਅਗਰ ਕੈਰਾਟੀਨ ਨਾਲ ਕਰਦੇ ਹਾਂ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਉਹਦੇ ਨਾਲ ਸਾਰਾ ਹੇਅਰ ਫੋਲ ਰੁਕ ਜਾਂਦਾ ਆ, ਬ੍ਰੇਕਰ ਰੁਕ ਜਾਂਦੀ ਆ, ਤੁਹਾਡੀ ਗਰੋਥ ਤੇਜ਼ ਹੋ ਜਾਂਦੀ ਆ, ਨੈਚੁਰਲ ਆਇਲ ਆਉਣ ਲੱਗ ਜਾਂਦਾ ਤੁਹਾਡੇ ਵਾਲਾਂ 'ਚ। ਅਤੇ ਮੈਮ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿ ਤੁਸੀਂ
ਤੇ ਕਿੱਦਾਂ ਦਾ ਲੱਗ ਰਿਹਾ ਹੈ, ਮਤਲਬ ਟ੍ਰੀਟਮੈਂਟ ਡੀਲ ਵਧੀਆ ਕਰ ਰਹੇ ਆ? ਹਾਂਜੀ, ਬਹੁਤ ਵਧੀਆ। ਜਦੋਂ ਆਏ, ਜਦੋਂ ਅਸੀਂ ਆਏ ਹਾਂ, ਉਹਨਾਂ ਨੇ ਸਾਡੇ ਨਾਲ ਗੱਲਬਾਤ ਬਹੁਤ ਵਧੀਆ ਕੀਤੀ ਆ। ਇੱਥੇ ਲਿਆ ਕੇ ਸਾਰਾ, ਕਿਉਂਕਿ ਮੇਰੇ ਜਿਹੜੇ ਹੇਅਰ ਆ, ਇਹ ਮੈਂ ਪਹਿਲਾਂ ਕਲਰ ਕਰਵਾਏ ਸੀਗੇ, ਮੈਨੂੰ ਥੋੜ੍ਹਾ ਡਰ ਸੀਗਾ ਕਿ ਸ਼ਾਇਦ ਜਦੋਂ ਮੈਂ ਰਿਮੋਡਲਿੰਗ ਕਰਵਾਊਂਗੀ ਜਾਂ ਸਮੂਥਿੰਗ ਕਰਾਊਂਗੀ, ਮੇਰੇ ਹੇਅਰ ਡੈਮੇਜ ਹੋ ਜੂਗੇ। ਪਰ ਇਹ ਕਹਿੰਦੇ ਨਹੀਂ, ਇੱਦਾਂ ਨਹੀਂ ਹੋਊਗਾ, ਮੇਰੇ ਵਾਲ ਸਹੀ ਹੋਊਗਾ। ਓਕੇ, ਪਹਿਲਾਂ ਗਾਈਡ ਚੰਗੀ ਤਰ੍ਹਾਂ ਕੀਤਾ ਇਹਨਾਂ? ਹਾਂਜੀ, ਬਿਲਕੁਲ 100% ਵਧੀਆ ਕੀਤਾ। ਓਕੇ, ਅਤੇ ਪ੍ਰਾਈਜ਼ ਵਗੈਰਾ ਜ਼ਿਆਦਾ ਤਾਂ ਨਹੀਂ ਹੈਗੇ ਇੱਥੇ? ਨਹੀਂ ਨਹੀਂ, ਪ੍ਰਾਈਜ਼ ਬਹੁਤ ਵਧੀਆ। ਓਕੇ, ਰੀਜ਼ਨੇਬਲ ਆ? ਹਾਂਜੀ। ਖੁਸ਼ ਹੋ? ਹਾਂਜੀ ਜੀ। ਚਲੋ, ਕਸਟਮਰ ਕਹਿੰਦੇ ਮੈਂ ਖੁਸ਼ ਹਾਂ, ਕਿਉਂਕਿ ਕਹਿੰਦੇ ਰੇਟ ਵੀ ਵਧੀਆ ਆ ਔਰ ਡੀਲਿੰਗ ਵਧੀਆ ਆ। ਔਰ ਸਭ ਤੋਂ ਬੈਸਟ ਗੱਲ ਕੀ ਆ ਕਿ ਸਭ ਤੋਂ ਪਹਿਲਾਂ ਇੱਥੇ ਸਿੱਧੇ ਟ੍ਰੀਟਮੈਂਟ ਨਹੀਂ ਸ਼ੁਰੂ ਕਰ ਦਿੰਦੇ, ਪਹਿਲਾਂ ਗਾਈਡ ਕਰਦੇ ਆ ਕਸਟਮਰ ਨੂੰ, ਉਹਦੇ ਬਾਅਦ ਵਿੱਚ ਫਿਰ ਹੀ ਜਿਹੜੀ ਆ ਟ੍ਰੀਟਮੈਂਟ ਦਿੱਤਾ ਜਾਂਦਾ ਆ। ਸੋ ਹੁਣ ਅਸੀਂ ਆਏ ਹਾਂ ਜੀ ਜੈਂਟਸ ਲੈਬ ਦੇ ਵਿੱਚ, ਜਿੱਥੇ ਕਿ ਹੇਅਰ ਕੱਟ ਜਿਹੜਾ ਆ ਉਹ ਕੀਤਾ ਜਾ ਰਿਹਾ ਆ। ਸੋ ਇੱਥੋਂ ਪਹਿਲਾਂ ਆਪਾਂ ਸਟਾਫ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਦੀਪਕ। ਓਕੇ ਦੀਪਕ ਜੀ, ਕਿੰਨੇ ਟਾਈਮ ਤੋਂ ਜਿਹੜਾ ਇੱਥੇ ਤੁਸੀਂ ਜੁੜੇ ਹੋਏ ਹੋ? ਬਹੁਤ ਟਾਈਮ ਤੋਂ। ਓਕੇ, ਅਤੇ ਕਦੇ ਕੋਈ ਪ੍ਰੋਬਲਮ ਤਾਂ ਨਹੀਂ ਆਈ, ਮਤਲਬ ਕਸਟਮਰ ਨੂੰ ਕਦੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਆਈ? ਨਹੀਂ, ਕੋਈ ਪ੍ਰੋਬਲਮ ਨਹੀਂ, ਉਹਨਾਂ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਮਾਸਕ ਤੋਂ ਬਗੈਰ ਮਤਲਬ ਕੋਈ ਐਂਟਰੀ ਵਗੈਰਾ ਨਹੀਂ ਆ, ਅਤੇ ਮਤਲਬ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਜ਼ਿਆਦਾ ਰੱਖਿਆ ਜਾਂਦਾ ਕਸਟਮਰ ਦਾ। ਸੋ ਹੁਣ ਅਸੀਂ ਇੱਥੇ ਕਸਟਮਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੈਮ। ਸਰ, ਪਹਿਲੀ ਵਾਰ ਆਏ ਹੋ ਇੱਥੇ VLCC ਜਾਂ ਪਹਿਲਾਂ ਵੀ ਆ ਚੁੱਕੇ? ਪਹਿਲੀ ਵਾਰ ਆਏ। ਓਕੇ, ਅਤੇ ਕਟਿੰਗ ਕਰਵਾਉਣ ਪਹਿਲਾਂ ਜਿੱਥੇ ਜਾਂਦੇ ਸੀ ਉੱਥੇ ਸੈਟਿਸਫਾਈਡ ਨਹੀਂ ਹੋਏ, ਇੱਥੇ ਆਏ ਆ? ਹਾਂਜੀ ਹਾਂਜੀ। ਕਿਹਨੇ ਦੱਸਿਆ ਸੀਗਾ ਇੱਥੇ ਬਾਰੇ? ਮੇਰਾ ਭਰਾ ਲੱਗਾ ਜੀ ਇੱਥੇ। ਹਾਂਜੀ, ਅਤੇ ਵਧੀਆ ਮਤਲਬ ਜੇ ਡੀਲਿੰਗ ਕੀਤੀ ਜਾਵੇ, ਡੀਲ ਵਧੀਆ ਕਰਦੇ? ਹਾਂਜੀ ਹਾਂਜੀ, ਵਧੀਆ ਸਰਵਿਸ ਵੀ ਵਧੀਆ ਇਹਨਾਂ ਦੀ। ਓਕੇ, ਸਰਵਿਸ ਤੋਂ ਖੁਸ਼ ਹੋ? ਹਾਂਜੀ ਹਾਂਜੀ। ਓਕੇ, ਸੋ ਇੱਥੇ ਕਸਟਮਰ ਹੋਰ ਵੀ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਇੱਥੇ ਜਿਹੜਾ ਕਿੰਨੇ ਟਾਈਮ ਤੋਂ ਆ ਰਹੇ ਆ ਅਤੇ ਕਿੰਨੇ ਟਾਈਮ ਤੋਂ ਜੁੜੇ ਹੋਏ ਇੱਥੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ। ਸਰ, ਕਿੰਨਾ ਟਾਈਮ ਹੋ ਗਿਆ VLCC ਆਉਂਦੇ ਹਾਂ, ਤੁਸੀਂ ਵੀ ਫਸਟ ਟਾਈਮ ਹੀ ਆ? ਨਹੀਂ ਨਹੀਂ ਜੀ, ਅਸੀਂ ਪਹਿਲਾਂ ਤੋਂ ਹੀ ਆਉਂਦੇ ਹਾਂ ਜੀ। ਓਕੇ, ਪਹਿਲਾਂ ਤੋਂ ਆਉਂਦੇ ਹਾਂ ਜੀ। ਇਹ ਕਿੱਦਾਂ ਦੀ ਲੱਗਦੀ ਆ ਸਰਵਿਸ ਜੇ ਇੱਥੇ ਡੀਲਿੰਗ ਦੀ ਗੱਲ ਕੀਤੀ ਜਾਵੇ, ਡੀਲਿੰਗ ਕਿਵੇਂ ਦੀ ਆ? ਹਾਂਜੀ, ਵਧੀਆ ਕੰਮ ਹੈ ਇੱਥੇ। ਅਤੇ ਜਦੋਂ ਵੀ ਇੱਥੇ ਕਦੇ ਆਉਂਦੇ ਹਾਂ ਤੁਸੀਂ, ਕਦੇ ਇੱਦਾਂ ਹੋਇਆ ਕਿ ਤੁਹਾਨੂੰ ਕਦੇ ਕੋਈ ਪ੍ਰੋਬਲਮ ਫੇਸ ਕਰਨੀ ਪਈ? ਨਹੀਂ ਨਹੀਂ ਜੀ, ਜੀ ਸਰਵਿਸ ਬਹੁਤ ਜੀ। ਓਕੇ, ਸਰਵਿਸ ਵਧੀਆ ਹੈ? ਹਾਂਜੀ ਹਾਂਜੀ। ਓਕੇ, ਤੁਸੀਂ ਇੱਥੇ ਆ ਕੇ ਖੁਸ਼ ਹੋ? ਹਾਂਜੀ ਹਾਂਜੀ, ਖੁਸ਼ ਹਾਂ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇੱਥੇ ਲੈਬ ਜਿਹੜੀਆਂ ਹੇਅਰ ਲੈਬ ਆ ਉਹ ਜਿਹੜੀਆਂ ਦੋ ਸੀਗੀਆਂ, ਤਾਂ ਇੱਥੇ ਸਕਿਨ ਲੈਬ ਵੀ ਦੋ ਹੀ ਨੇ। ਪਹਿਲਾਂ ਆਪਾਂ ਫਸਟ ਵਾਲੀ ਜਾਂਦੇ, ਉਹਦੇ ਬਾਅਦ 'ਚ ਦੂਸਰੀ ਵਾਲ 'ਚ ਦੇਖਦੇ ਹਾਂ ਕਿ ਉੱਥੇ ਕਸਟਮਰ ਨੂੰ ਕੀ ਟ੍ਰੀਟ ਕੀਤਾ ਜਾ ਰਿਹਾ, ਕੀ ਟ੍ਰੀਟਮੈਂਟ ਦਿੱਤਾ ਜਾ ਰਿਹਾ। ਸੋ ਆਓ, ਪਹਿਲਾਂ ਆਪਾਂ ਫਸਟ ਲੈਬ ਦੇ ਵਿੱਚ ਚਲਦੇ ਹਾਂ। ਐਂਟਰ ਕਰਦੇ ਹੀ ਅਤੇ ਇੱਥੇ ਕਸਟਮਰ ਜਿਹੜਾ ਆ ਇਸ ਟਾਈਮ ਜਿਹੜਾ ਟ੍ਰੀਟਮੈਂਟ ਦਿੱਤਾ ਜਾ ਰਿਹਾ, ਉਹਨਾਂ ਨੂੰ ਅਸੀਂ ਪਹਿਲਾਂ ਇੱਥੋਂ ਦੇ ਜਿਹੜੇ ਸਟਾਫ ਮੈਂਬਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਨਾਮ ਆ ਜੀ? ਮੈਮ ਗੁਰਜੀਤ ਕੌਰ। ਓਕੇ, ਗੁਰਜੀਤ ਕੌਰ ਜੀ, ਇਸ ਟਾਈਮ ਤੁਸੀਂ ਕੀ ਕਰ ਰਹੇ ਹੋ ਕਸਟਮਰ ਦੇ? ਮੈਮ ਫੇਸ਼ੀਅਲ। ਹਾਂਜੀ, ਅਤੇ ਫੇਸ਼ੀਅਲ ਜਿੱਦਾਂ ਜਦੋਂ ਵੀ ਕਸਟਮਰ ਆਉਂਦਾ ਆ ਤਾਂ ਉਹ ਕਿੱਦਾਂ ਮਤਲਬ ਜਾਣੀ ਕਿ ਉਹ ਸਭ ਤੋਂ ਪਹਿਲਾਂ ਉਹਨਾਂ ਦਾ ਕੀ ਕੁਐਸਚਨ ਦਾ, ਉਹਨਾਂ ਨੂੰ ਕਦੇ ਇੱਦਾਂ ਹੋਇਆ ਕਿ ਹਾਂ ਸਕਿਨ ਰਿਲੇਟਡ ਪਹਿਲਾਂ ਕੋਈ ਪ੍ਰੋਬਲਮ ਫੇਸ ਕਰ ਰਹੇ ਆ, ਜਾਂ ਇੱਦਾਂ ਪਹਿਲਾਂ ਗਾਈਡ ਕੀਤਾ ਜਾਂਦਾ ਜਿਸ ਸਿੱਧਾ ਜਿੱਦਾਂ ਉਹ ਆਉਂਦੇ ਆ ਕਿ ਫੇਸ਼ੀਅਲ ਵਗੈਰਾ ਕਰਨਾ ਜਾਂ ਅਸੀਂ ਕੋਈ ਟ੍ਰੀਟਮੈਂਟ ਲੈਣਾ ਆ, ਜਾਂ ਇੱਦਾਂ ਤੁਸੀਂ ਸਿੱਧਾ ਹੀ ਟ੍ਰੀਟਮੈਂਟ ਸ਼ੁਰੂ ਕਰ ਦਿੰਦੇ? ਪਹਿਲਾਂ ਉਹਦੀ ਪ੍ਰੋਬਲਮਸ ਸੁਣੀ ਜਾਂਦੀ ਆ, ਕਿਹੜੀ ਪ੍ਰੋਬਲਮ ਆ, ਅਤੇ ਫਿਰ ਉਹਦੇ ਹਿਸਾਬ ਨਾਲ ਅਸੀਂ ਟ੍ਰੀਟਮੈਂਟ ਕਰਦੇ ਹਾਂ, ਅਤੇ ਉਹਦੇ ਹਿਸਾਬ ਨਾਲ ਕਿਹੜੇ ਉਹਦੇ ਸਕਿਨ ਦੇ ਅਕੋਰਡਿੰਗ ਸੂਟ ਕਰਦਾ ਫੇਸ਼ੀਅਲ ਟ੍ਰੀਟਮੈਂਟ, ਅਤੇ ਉਹਦੇ ਅਕੋਰਡਿੰਗ ਦਿੰਦੇ। ਓਕੇ ਜੀ, ਅਤੇ ਇਸ ਟਾਈਮ ਜਿਹੜਾ ਆ ਤੁਸੀਂ ਫੇਸ਼ੀਅਲ ਕਰ ਰਹੇ ਹੋ, ਉਹਦੇ ਬਾਅਦ ਵਿੱਚ ਹੋਰ ਕੀ ਟ੍ਰੀਟਮੈਂਟ ਦੇਣਾ? ਮੈਮ ਇਹ ਫੇਸ਼ੀਅਲ ਹੀ ਕਰਵਾਉਣਾ, ਨੈਕਸਟ ਟ੍ਰੀਟਮੈਂਟ ਅਤੇ ਉਹਦੇ ਅਕੋਰਡਿੰਗ ਹੋਊਗਾ ਸਕਿਨ ਦੇ ਅਕੋਰਡਿੰਗ ਕਿ ਰਿਕੁਆਇਰਡ ਕੀ ਆ ਉਹਦੀ ਸਕਿਨ ਦੀ, ਸਟੈਪ ਬਾਈ ਸਟੈਪ ਤੁਸੀਂ ਮਤਲਬ ਇਹਦੇ ਟ੍ਰੀਟਮੈਂਟ ਦਿੰਦੇ? ਹਾਂਜੀ। ਸੋ ਹੁਣ ਚੱਲਦੇ ਹਾਂ ਸੈਕਿੰਡ ਲੈਬ ਦੇ ਵਿੱਚ, ਇੱਥੇ ਵੀ ਜਿਹੜੇ ਕਸਟਮਰ ਆ ਉਹ ਆਈ ਥਿੰਕ ਫੇਸ਼ੀਅਲ ਜਾਂ ਫਿਰ ਕੁਝ ਹੋਰ ਕਰਵਾ ਰਹੇ ਆ, ਮੈਂ ਪੁੱਛ ਲੈਂਦੀ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੈਮ। ਕੀ ਨੇਮ ਹੈ ਅੱਜ ਤੁਹਾਡਾ? ਜੋਤੀ ਹੈ ਮੈਮ। ਓਕੇ ਜੋਤੀ ਜੀ, ਕਸਟਮਰ ਜਿਹੜਾ ਆ ਇਸ ਟਾਈਮ ਕਿਹੜਾ ਟ੍ਰੀਟਮੈਂਟ ਲੈ ਰਿਹਾ? ਮੈਮ ਇਹ ਫੇਸ਼ੀਅਲ ਲੈ ਰਿਹਾ, ਇਹਨਾਂ ਦੀ ਸਕਿਨ ਡਰਾਈ ਸਕਿਨ ਆ, ਇਹਨਾਂ ਦੀ ਡਰਾਈ ਸਕਿਨ ਦੇ ਅਕੋਰਡਿੰਗ ਫੇਸ਼ੀਅਲ ਦੇ ਰਹੀ ਹੈ ਮੈਮ ਇਹਨੂੰ। ਓਕੇ, ਫੇਸ਼ੀਅਲ ਵੀ ਇੱਥੇ ਸਕਿਨ ਦੇ ਹਿਸਾਬ ਨਾਲ ਮਤਲਬ ਪਹਿਲਾਂ ਦੇਖਿਆ ਜਾਂਦਾ ਕਿ ਡਰਾਈ ਆ ਜਾਂ ਫਿਰ ਓਇਲੀ ਆ ਉਸ ਹਿਸਾਬ? ਹਾਂਜੀ ਮੈਮ, ਆਪਣੀ ਚਾਰ ਤਰ੍ਹਾਂ ਦੀ ਸਕਿਨ ਹੁੰਦੀ ਆ, ਡਰਾਈ ਸਕਿਨ ਹੁੰਦੀ ਆ, ਓਇਲੀ ਸਕਿਨ ਹੁੰਦੀ ਆ, ਕੋਂਬੀਨੇਸ਼ਨ ਸਕਿਨ ਹੁੰਦੀ, ਨੋਰਮਲ ਸਕਿਨ ਹੁੰਦੀ, ਉਸ ਅਕੋਰਡਿੰਗ ਫੇਸ਼ੀਅਲ ਚੱਲਦੇ ਨੇ। ਸਭ ਤੋਂ ਪਹਿਲਾਂ ਮਤਲਬ ਸਟਾਰਟਿੰਗ ਜਦੋਂ ਕਰਦੇ ਹਾਂ ਤਾਂ ਕੀ ਕੁਐਸਚਨਸ ਕੀ ਹੁੰਦੇ ਆ, ਜਾਂ ਤੁਸੀਂ ਪੁੱਛਦੇ ਕਸਟਮਰ ਨੂੰ ਕੁਝ, ਕੀ ਗੱਲਬਾਤ ਕਰਦੇ ਕਸਟਮਰ ਦੇ ਨਾਲ? ਮੈਮ ਜਦੋਂ ਕਸਟਮਰ ਆਉਂਦਾ ਆ ਉਸਨੂੰ ਪਹਿਲਾਂ ਪੁੱਛੀਦਾ ਆ ਤੁਹਾਡੀ ਸਕਿਨ ਕਿਹੜੀ ਆ ਮੈਮ, ਵੈਸੇ ਤਾਂ ਦੇਖਣੇ ਤੋਂ ਪਤਾ ਚੱਲ ਜਾਂਦਾ ਹੈ
ਫੀਲ ਕਰਨੇ ਤੋਂ ਪਤਾ ਚੱਲ ਜਾਂਦਾ ਸਕਿਨ ਕਿਹੜੀ ਆ। ਫਿਰ ਵੀ ਇੱਕ ਜਦੋਂ ਵਾਸ਼ ਕਰਨਾ ਫੇਸ ਵਾਸ਼ ਕਰਨ ਤੋਂ ਬਾਅਦ ਕਿੰਨੀ ਟਾਈਮ ਬਾਅਦ ਆਇਲ ਆਉਂਦਾ ਆ ਉਹ ਕੌਂਸਲਿੰਗ ਦੇ ਵਿੱਚ ਹੀ ਪਤਾ ਚੱਲਦਾ, ਉਸ ਅਕੋਰਡਿੰਗ ਫੇਸ਼ੀਅਲ ਹੁੰਦਾ ਨਾ। ਸੋ ਹੁਣ ਅਸੀਂ ਇੱਥੋਂ ਦੇ ਮੇਕਅਪ ਆਰਟਿਸਟ ਰਾਜੀਵ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਹੈਲੋ ਮੈਮ। ਇਸ ਟਾਈਮ ਤੁਸੀਂ ਮੈਨੂੰ ਦਾ ਹੇਅਰ ਸਟਾਈਲ ਬਣਾ ਰਹੇ ਹਾਂ, ਕਿਹੜਾ ਹੇਅਰ ਸਟਾਈਲ ਬਣ ਰਿਹਾ ਜੀ? ਮੈਮ ਇਹਨਾਂ ਦਾ ਆਪਾਂ ਇੰਗੇਜਮੈਂਟ ਹੇਅਰ ਸਟਾਈਲ ਕਰ ਰਹੇ ਹਾਂ ਅਤੇ ਜਸਟ ਇਹਨਾਂ ਨੂੰ ਇੱਕ ਨੈਚੁਰਲ ਲੁੱਕ ਚਾਹੀਦੀ ਆ, ਬਹੁਤ ਓਵਰ ਹੇਅਰ ਸਟਾਈਲ ਨਹੀਂ ਚਾਹੀਦਾ, ਤਾਂ ਆਪਾਂ ਇਹਨਾਂ ਨੂੰ ਲੂਜ਼ ਦੇ ਵਿੱਚ ਹੇਅਰ ਸਟਾਈਲ ਦੇਵਾਂਗੇ ਅਕੋਰਡਿੰਗ ਟੂ ਡਰੈਸ। ਅਤੇ ਜੇ ਹੇਅਰ ਸਟਾਈਲ ਦੀ ਗੱਲ ਕਰੀਏ ਤਾਂ ਪਹਿਲਾਂ ਆ ਕੇ ਉਹ ਖੁਦ ਦੱਸਦੇ ਕਸਟਮਰ ਜਾਂ ਫਿਰ ਤੁਸੀਂ ਡਿਸਾਈਡ ਕਰਦੇ ਡਰੈਸ ਦੇ ਹਿਸਾਬ ਨਾਲ? ਨਹੀਂ ਮੈਮ, ਕਸਟਮਰ ਕਈ ਵਾਰ ਖੁਦ ਵੀ ਦੱਸ ਦਿੰਦੇ ਆ ਕਿ ਸਾਨੂੰ ਕਿਸ ਤਰ੍ਹਾਂ ਦਾ ਚਾਹੀਦਾ ਮੈਮ, ਅਤੇ ਕਈ ਵਾਰ ਮੈਮ ਇੱਦਾਂ ਕਸਟਮਰਸ ਨੂੰ ਰਹਿੰਦਾ ਤੁਸੀਂ ਫੇਸ ਦੇ ਅਕੋਰਡਿੰਗ ਕਰ ਦਿਓ ਜੋ ਫੇਸ 'ਤੇ ਸੂਟ ਕਰਦਾ। ਬਾਕੀ ਤਾਂ ਮੈਮ ਕਸਟਮਰ ਦੀ ਪਹਿਲਾਂ ਚੋਇਸ ਪੁੱਛੀ ਦੀ, ਤੁਹਾਡੀ ਚੋਇਸ ਕੀ ਆ, ਠੀਕ ਹੈ, ਉਸ ਤੋਂ ਬਾਅਦ ਅਸੀਂ ਉਹਨਾਂ ਦੀ ਫੇਸ ਦੇ ਅਕੋਰਡਿੰਗ ਹੀ ਹੇਅਰ ਸਟਾਈਲ ਕਰਦੇ ਮੈਮ। ਹਾਂਜੀ। ਮੇਕਅਪ ਵੀ ਮਤਲਬ ਉਹ ਖੁਦ ਦੱਸਦੇ ਆ ਕਿ ਕਿੱਦਾਂ ਦਾ ਚਾਹੀਦਾ ਜਾਂ ਫਿਰ ਤੁਸੀਂ ਆਪ ਹੀ ਦੇਖ ਲੈਂਦੇ ਸਾਰਾ ਕੁਝ? ਨਹੀਂ ਮੈਮ, ਮੈਂ ਖੁਦ ਹੀ ਦੇਖਦਾ, ਪਹਿਲਾਂ ਆਪਾਂ ਅਗਲੇ ਦੀ ਚੋਇਸ ਦੇਖੀ ਦੀ ਉਹਨਾਂ ਨੂੰ ਮੇਕਅਪ ਕਿਸ ਤਰ੍ਹਾਂ ਦਾ ਚਾਹੀਦਾ, ਪਹਿਲਾਂ ਆਪਾਂ ਉਹਨਾਂ ਦੀ ਕੌਂਸਲਿੰਗ ਕਰਦੇ ਹਾਂ, ਠੀਕ ਹੈ, ਕੌਂਸਲਿੰਗ ਕਰਨ ਤੋਂ ਬਾਅਦ ਵੀ ਫੇਸ ਦੇ ਅਕੋਰਡਿੰਗ ਹੀ ਮੇਕਅਪ ਸਟਾਰਟ ਕਰੀਦਾ। ਸੋ ਹੁਣ ਅਸੀਂ ਗੱਲ ਕਰਦੇ ਹਾਂ ਇੱਥੋਂ ਦੇ ਸਟਾਫ ਮੈਂਬਰ ਨੇ ਜਿਹੜੇ ਪ੍ਰਵੇਸ਼ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਇਸ ਟਾਈਮ ਜਿਹੜਾ ਆ ਹੇਅਰ ਸਟਾਈਲ ਕਰ ਰਹੇ ਆ ਜਾਂ ਕੁਛ ਹੋਰ ਕਰ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ। ਤੁਸੀਂ ਇਸ ਟਾਈਮ ਹੇਅਰ ਸਟਾਈਲ ਬਣਾ ਰਹੇ ਹੋ ਜਾਂ ਕਿੱਦਾਂ? ਹਾਂਜੀ ਮੈਮ, ਜਦੋਂ ਇੰਗੇਜਮੈਂਟ ਹੋਵੇ, ਪਾਰਟੀ ਮੇਕਅਪ ਹੋਵੇ, ਉਹਦੇ ਲਈ ਆਪਾਂ ਸਟਾਈਲਿੰਗ ਕਰ ਦੇਵੇ, ਕਈ ਪ੍ਰੈਸਿੰਗ ਕਰਾਉਂਦੇ, ਆਈਨਿੰਗ ਵਗੈਰਾ, ਉਹਦੇ ਲਈ ਆਪਾਂ ਬਾਲ ਸਟੇਟ ਕਰ ਰਹੇ ਹਾਂ ਟੈਂਪਰੇਰੀ ਸਟੇਟ। ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਕਰ ਲੈਂਦੇ ਆ? ਇਸ ਤੋਂ ਇਲਾਵਾ ਫੋਰ ਦਾ ਹੇਅਰ ਡਰੈਸਰ ਆ ਮੈਂ, ਹੇਅਰ ਕਟਿੰਗ ਹੋ ਗਿਆ, ਕ੍ਰਿਮਪਿੰਗ ਹੋ ਗਿਆ, ਰਿਬੋਂਡਿੰਗ, ਸਮੂਥਨਿੰਗ, ਕਲਰਿੰਗ। ਸੋ ਕਿਉਂਕਿ ਇੱਥੇ ਜੈਂਟਸ ਅਤੇ ਲੇਡੀਜ਼ ਵਾਸਤੇ ਅਲੱਗ ਅਲੱਗ ਆ, ਤੁਸੀਂ ਲੇਡੀਜ਼ ਜਿਹੜੀ ਆ ਉਹ ਟ੍ਰੀਟ ਕਰਦੇ ਆ ਜਿਹੜੇ ਕਸਟਮਰ ਆ ਜਾਂ ਫਿਰ ਜੈਂਟਸ? ਯਾ ਮੈਮ, ਮੈਂ ਐਕਚੁਲੀ ਲੇਡੀਜ਼ ਲਈ ਸਪੈਸ਼ਲ ਹਾਂ। ਸੋ ਹੁਣ ਅਸੀਂ ਅਰਚਿਤਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ। ਮੈਮ ਇੱਥੇ ਕਸਟਮਰ ਜਿਹੜਾ ਆ ਆਉਂਦਾ ਆ ਤਾਂ ਕੀ ਮਤਲਬ ਉਹਦੀ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਜੁੜੇ ਹੋਏ ਆ ਉਦੋਂ ਤੋਂ ਲੈ ਕੇ ਸਾਰਾ ਡਾਟਾ ਜਿਹੜਾ ਇੱਥੇ ਰੱਖਿਆ ਜਾਂਦਾ ਜਾਂ ਫਿਰ ਜਸਟ ਅਪੁਆਇੰਟਮੈਂਟ ਜਿਹੜਾ ਆ ਉਹ ਲੈ ਕੇ ਉਸ ਤੋਂ ਬਾਅਦ ਦੁਬਾਰਾ ਜਿਹੜਾ ਆ ਕਸਟਮਰ ਜੇ ਆਉਂਦਾ ਆ ਤਾਂ ਉਹਨੂੰ ਦੁਬਾਰਾ ਸਾਰਾ ਆਪਣਾ ਜਿਹੜੇ ਲਿਖਵਾਉਣਾ ਪੈਂਦਾ ਆ ਜਾਂ ਆਪਣਾ ਐਡ ਕਰਵਾਉਣਾ ਪੈਂਦਾ ਆ? ਨਹੀਂ ਨਹੀਂ, ਯਹਾਂ ਪੇ ਆਲਰੇਡੀ ਸਭ ਕੁਛ ਮਤਲਬ ਕਿ ਫਿਲ ਹੈ ਅੰਦਰ, ਮਤਲਬ ਕਿ ਹਮ ਜੋ ਪੁਰਾਣੇ ਹਮਾਰੇ ਕਸਟਮਰ ਬਣ ਜਾਤੇ ਹੈ ਤੋ ਹਮ ਉਨਕਾ ਰਿਕਾਰਡ ਰੱਖਤੇ ਹੈ ਆਪਣਾ ਕੰਪਿਊਟਰ ਮੇਂ ਆਨਲਾਈਨ ਡਾਟਾ। ਫਸਟ ਜੇ ਫਸਟ ਕਸਟਮਰ ਦੀ ਗੱਲ ਕਰੀਏ, ਫਸਟ ਕਸਟਮਰ ਤੋਂ ਲੈ ਕੇ ਹੁਣ ਤੱਕ ਦੇ ਸਾਰਿਆਂ ਦੇ ਰਿਕਾਰਡ ਹੈ? ਹਾਂਜੀ ਬਿਲਕੁਲ ਜੀ। ਓਕੇ, ਪ੍ਰੋਪਰ ਮਤਲਬ ਉਹਨਾਂ ਦੀ ਜਾਣਕਾਰੀ ਜਿਹੜੀ ਆ ਸੇਵ ਇੱਥੇ ਰੱਖੀ ਜਾਂਦੀ ਹੈ? ਹਾਂਜੀ ਹਾਂਜੀ। ਮੈਂ ਇੰਟਰੋਡਿਊਸ ਕਰਵਾਉਣਾ ਚਾਹੁੰਦੀ ਹਾਂ ਸਾਰਿਆਂ ਨੂੰ, ਨਾਲ ਸੋਨੀਆ ਨੂੰ। ਸੋਨੀਆ ਸਾਡੀ ਇੱਕ ਫੈਮਿਲੀ ਮੈਂਬਰ ਹੈ, ਸਭ ਦੀ ਕੇਅਰ ਕਰਦੀ ਹੈ, ਸਭ ਦਾ ਖਿਆਲ ਰੱਖਦੀ ਹੈ, ਸਭ ਨੂੰ ਚਾਏ ਪਿਲਾਉਣਾ, ਜਿਹੜਾ ਵੀ ਕੋਈ ਆਉਂਦਾ ਉਹਦਾ ਵੈਲਕਮ ਕਰਨਾ, ਸੋਨੀਆ ਸਾਡੀ ਫੈਮਿਲੀ ਦਾ ਸਭ ਤੋਂ ਇੰਪੋਰਟੈਂਟ ਪਾਰਟ ਹੈ। ਔਰ ਮੈਨੂੰ ਲੱਗਦਾ ਕਿ ਮੋਰ ਦੈਨ 7-8 ਅੱਠ ਸਾਲ ਹੋ ਗਏ ਸੋਨੀਆ, 10 ਸਾਲ ਹੋ ਗਏ VLCC ਦੇ ਨਾਲ ਐਸੋਸੀਏਟ ਹੈ, ਬਹੁਤ ਪੁਰਾਣੀ ਇੰਪਲੋਈ ਹੈ ਸਾਡੀ, ਬਹੁਤ ਅੱਛੀ ਇੰਪਲੋਈ ਹੈ। ਥੈਂਕ ਯੂ। ਸੋ ਦੋਸਤੋ, ਜੇ ਤੁਸੀਂ ਚਾਹੁੰਦੇ ਆ ਕਿ ਤੁਸੀਂ ਵੀ ਆਪਣੇ ਵਿਆਹ ਸ਼ਾਦੀ ਜਾਂ ਫਿਰ ਕੋਈ ਰਿਸੈਪਸ਼ਨ ਹੋਵੇ ਉੱਥੇ ਤੁਸੀਂ ਖੂਬਸੂਰਤ ਦਿਖਣਾ ਚਾਹੁੰਦੇ ਆ, ਔਰ ਨਾਲ ਹੀ ਤੁਸੀਂ ਇਹ ਵੀ ਚਾਹੁੰਦੇ ਆ ਕਿ ਜਿਹੜਾ ਆ ਰੇਟ ਘੱਟ ਹੋਣ ਅਤੇ ਇਹ ਨਾ ਹੋਵੇ ਜ਼ਿਆਦਾ ਖਰਚਾ ਹੋ ਜਾਵੇ, ਤਾਂ ਜਲਦੀ ਜਲਦੀ ਤੁਸੀਂ ਜਿਹੜਾ ਆ ਫਗਵਾੜਾ ਦੇ ਸੈਲੂਨ VLCC ਸੈਲੂਨ ਜਿਹੜਾ ਆਓ, ਕਿਉਂਕਿ ਇੱਥੇ ਜਿਹੜਾ ਆ ਟ੍ਰੀਟਮੈਂਟ ਵਧੀਆ ਕੀਤਾ ਜਾਂਦਾ ਆ, ਔਰ ਜਿਹੜਾ ਆ ਤੁਹਾਨੂੰ ਮੇਕਅਪ ਤੁਹਾਡਾ ਕੋਈ ਤੁਹਾਨੂੰ ਤਿਆਰ ਕੀਤਾ ਜਾਂਦਾ ਆ ਤਾਂ ਜਿਹੜਾ ਬੈਸਟ ਕੀਤਾ ਜਾਂਦਾ, ਬਟ ਨਾਲ ਹੀ ਜਿਹੜਾ ਆ ਤੁਹਾਡੇ ਜੇਬ ਦਾ ਵੀ ਖਿਆਲ ਜਿਹੜਾ ਇਹਨਾਂ ਵੱਲੋਂ ਰੱਖਿਆ ਜਾਂਦਾ। ਸੋ ਜ਼ਿਆਦਾ ਸਮਾਂ ਨਾ ਗਵਾਓ, ਔਫਰ ਜਿਹੜੇ ਆ ਅਵੇਲੇਬਲ ਆ ਔਰ ਤੁਹਾਡੇ ਲਈ ਆ, ਸੋ ਜੇ ਫਾਇਦਾ ਉਠਾਉਣਾ ਚਾਹੁੰਦੇ ਆ ਔਫਰ ਦਾ ਜਲਦੀ ਜਲਦੀ ਜਿਹੜਾ ਆ VLCC ਸੈਲੂਨ ਪਹੁੰਚੋ, ਅਤੇ ਅਗਲੀ ਵਾਰ ਮੈਂ ਫਿਰ ਤੁਹਾਡੇ ਰੂਬਰੂ ਹੋਵਾਂਗੀ ਕੁਛ ਨਵਾਂ ਕੁਛ ਖਾਸ ਲੈ ਕੇ, ਉਦੋਂ ਤੱਕ ਲਈ ਮੈਨੂੰ ਰੂਪ ਅਤੇ ਕੈਮਰਾਮੈਨ ਨਿਤਿਨ ਨੂੰ ਦਿਓ ਇਜਾਜ਼ਤ। ਧੰਨਵਾਦ।